समाज सेवक मन्ना अल्फा वन में किसान जत्थेबंदियों के पास धरना समाप्त करने के लिए पहुंचे। उन्होंने बंधुओं से अपील की है कि आगे भी सभी त्यौहार ऐसे ही निकल गए, आप यह धरना जो है कुछ दिनों के लिए मुलताई कर दें। उन्होंने कहा कि रिलायंस के जो पेट्रोल पंप खुले वह राजनीतिक पार्टियों के हैं। इत्थे लोगों की शॉपिंग लिए एंटरटेनमेंट लिए साधन है, साढ़े शहर की शांत हरिमंदर साहब है, पर वो नाल नाल शहर के वधिया इमारतां बनिया हुई ने शॉपिंग जिहड़े मॉल ने, कल्ला शॉपिंग नहीं हैगी 213 अंदर दुकाना ने, 1550 के करीब जिहड़े मुलाजम इत्थे काम करते हैं। 23 मार्च तो करोना करके मॉल बंद सीगा, 23 तो 6 दिन पहले ही बंद कर दिता गया सी, 17 तरीक तो 8 जून तक मुकम्मल बंद रहा। उस तो बाद जे सरकार दी कोई गाइडलाइन आउंदी है ओदे विच इह क्या आ कि बच्चे नहीं आउणगे, फैमिली तो बिना कोई माल चल नहीं सकदा, फैमिली तो बिना ओदे विच कोई मतलब बंदा शॉपिंग नहीं कर सकदा। एक किस्म दा ओह अज दी तरीक तक भी बंद ही सीगा, हुण सरकार ने थोड़ियां रहतां दित्तियां, जिहड़ी SOP है उहने कोई मतलब ओदे च रहत नहीं दित्ती कि बच्चे जा सकदे ने कि नहीं जा सकदे। अपनी जिहड़ी पंजाब दी सरकार है ओहदे वल्लों रहतां देण तों बाद इह मॉल खुल्लिया। इहदे नाल नाल मैं दसना चाहना कि 9 महीने तो लगातार बंद चल रहा सीगा, ते कोई भी जिहड़ी प्राइवेट फर्म है वो कभी भी किसी नूं घर बैठिया तनखाह नहीं दिंदी, महीना डेढ़ महीना ते सर गया, उस तो बाद बच्चे साढ़े नौकरियां तो चले गए। इहदे नाल जिहड़ा दूजा धक्का होया पंजाब दे विच वो किसानां वाला जिहड़ा हो गया कि किसानां दे खिलाफ जिहड़ा कानून आ गया, और उहदे लई किसान अज साडा सड़कां ते रुल रिहा, वो जद्दोजहद कर रिहा, अपनी किसानी नूं बचाउण दी कोशिश कर रिहा। ओदे इमेज दे विच इस माल दे विच 5 जिहड़े रिलायंस दे स्टोर सीगे ਉਹ ਉਹਨਾਂ ਨੂੰ ਬੰਦ ਕਰਾਉਣ ਲਈ ਇਹ ਧਰਨਾ ਜਿਹੜਾ 17 ਤਰੀਕ ਨੂੰ ਸ਼ੁਰੂ ਕੀਤਾ ਗਿਆ ਸੀ ਅਕਤੂਬਰ ਦੇ ਵਿੱਚ, ਪਰ ਕੱਲ੍ਹ ਮਾਲ ਵਾਲਿਆਂ ਨੇ ਵੀ ਇਹਨਾਂ ਨੂੰ ਮੈਮੋਰੈਂਡਮ ਦਿੱਤਾ ਕਿ ਰਿਲਾਇੰਸ ਦੇ ਜਿੰਨੇ ਸਟੋਰ ਨੇ ਜਿਸ ਦਿਨ ਤੁਸੀਂ ਪਹਿਲੇ ਦਿਨ ਧਰਨੇ ਤੋਂ ਬੈਠੇ ਹੋ ਉਸ ਦਿਨ ਤੋਂ ਬੰਦ ਕੀਤੇ ਗਏ ਨੇ। ਉਹਨਾਂ ਨੂੰ ਵੀ ਫੋਨ ਕੀਤਾ ਕਿ ਆਹ ਪ੍ਰੋਬਲਮ ਹੈ ਸਰ, ਇਹਦੇ ਵਿੱਚ ਰਿਲਾਇੰਸ ਨਾਲ ਲੜਾਈ ਹੈ ਹਰ ਜਗ੍ਹਾ ਦੇ ਉੱਤੇ, ਜਾਂ ਤਾਂ ਸਾਰਾ ਪੰਜਾਬ ਬੰਦ ਹੋਵੇ ਅਤੇ ਫਿਰ ਇਹਨੂੰ ਬੰਦ ਰੱਖਿਆ ਜਾਵੇ, ਕਿ ਇਹਦੇ ਉੱਤੇ ਥੋੜ੍ਹਾ ਗੌਰ ਕੀਤਾ ਜਾਵੇ। ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਕਿ ਅੱਜ ਸਾਡੀ ਮੀਟਿੰਗ ਹੈ, ਇਹਦੇ ਸੰਬੰਧ ਦੇ ਵਿੱਚ ਕੋਈ ਵੀ ਫੈਸਲਾ ਜਿਹੜਾ ਉਹ ਲੈ ਲਿਆ ਜਾਊਗਾ, ਜੋ ਲੋਕ ਇੱਕ ਫੈਸਲਾ ਹੋਊਗਾ। ਸਾਡੀ ਲੜਾਈ ਸਰਕਾਰਾਂ ਨਾਲ, ਕਿਸਾਨਾਂ ਦੀ ਲੜਾਈ ਸਰਕਾਰਾਂ ਨਾਲ ਹੈ। ਮੈਂ ਵੀ ਬੜੇ ਮੁੱਦਿਆਂ 'ਤੇ ਸਰਕਾਰਾਂ ਨਾਲ ਲੜਦਾ, ਸਾਡੀ ਆਪਣਿਆਂ ਨਾਲ ਲੜਾਈ ਤਾਂ ਨਹੀਂ ਹੈਗੀ, ਸਾਨੂੰ ਇਹ ਵੇਖਣਾ ਚਾਹੀਦਾ। ਮੈਂ ਨਹੀਂ ਕਹਿੰਦਾ ਸਾਡੀ ਜਿਹੜੀ ਦਸ਼ਾ ਹੈ ਕਿਸਾਨਾਂ ਦੀ ਉਹ ਬਿਲਕੁਲ ਠੀਕ ਹੈ, ਕਿਤੇ ਕਿਤੇ ਦਿਸ਼ਾ ਦੇ ਵਿੱਚ ਸੁਧਾਰ ਹੋਣਾ ਚਾਹੀਦਾ, ਜਿੱਥੇ ਆਪਣਿਆਂ ਨੂੰ ਮੁਸ਼ਕਲ ਆਉਂਦੀਆਂ ਨੇ ਉਹਨੂੰ ਜਿਹੜਾ ਖਤਮ ਕਰਨ ਲਈ ਅੱਜ ਮੈਂ ਵੀ ਇਹਨਾਂ ਨੂੰ ਬੇਨਤੀ ਕਰਨ ਆਇਆ ਕਿ ਤੁਹਾਡੀ ਲਹਿਰ ਦਾ ਸਤਿਕਾਰ ਹੈ। ਪਹਿਲਾ ਫਰਜ਼ ਤਾਂ ਇਹ ਬਣਦਾ ਸੀ ਕਿ ਮਾਲ ਦੇ ਜਿਹੜੇ ਚੀਫ ਨੇ ਉਹਨਾਂ ਨੇ ਐਡਮਿਨਿਸਟ੍ਰੇਸ਼ਨ ਨੂੰ ਵੀ ਚਿੱਠੀਆਂ ਲਿਖੀਆਂ ਕਿ ਸਾਡੀ ਬਹਿ ਕੇ ਮੀਟਿੰਗ ਕਰਾ ਦਿਓ ਕਿ ਜਿਹੜੇ ਰਿਲਾਇੰਸ ਵਾਲੇ ਨੇ ਉਹ ਬੰਦ ਨੇ, ਪਰ ਮੈਂ ਇੱਥੇ ਮੰਨਦਾ ਕਿ ਸਰਕਾਰਾਂ ਵੀ ਡਰ ਰਹੀਆਂ ਨੇ, ਕੋਈ ਐਫਰਟ ਹੀ ਨਹੀਂ ਕਰਨਾ ਚਾਹੁੰਦਾ, ਇਹ ਇੱਕ ਛੋਟਾ ਜਿਹਾ ਉਪਰਾਲਾ ਅੱਜ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਤੇ ਜੇ ਖੁੱਲ੍ਹ ਜਾਏਗਾ ਤਾਂ 2-3 ਦਿਨ ਬਾਅਦ ਮਤਲਬ ਦੀਵਾਲੀ ਹੈ, ਸਾਰੇ ਤਿਉਹਾਰ ਮਰ ਗਏ। ਤੁਸੀਂ ਦੇਖੋ ਹੋਲੀ, ਵਿਸਾਖੀ, ਨਰਾਤੇ, ਦੁਸਹਿਰਾ, ਕੋਈ ਵੀ ਤਿਉਹਾਰ ਜਿਹੜਾ ਰੱਖੜੀ ਨਹੀਂ ਮਨਾਇਆ ਗਿਆ, ਲੋਕ ਬਾਜ਼ਾਰਾਂ 'ਚ ਨਹੀਂ ਨਿਕਲ ਸਕੇ ਬੰਦ ਦੇ ਕਰਕੇ। ਪਰਸੋਂ ਦੀਵਾਲੀ ਹੈ ਅਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਸ ਮਾਲ ਨੂੰ ਖੋਲ੍ਹ ਦਿੱਤਾ ਜਾਵੇ, ਔਰ ਜੋ ਤੁਹਾਡੀਆਂ ਮੰਗਾਂ ਨੇ ਇਹ ਅੰਦਰ ਮੰਗਣ ਨੂੰ ਤਿਆਰ ਨੇ। ਮੈਂ ਸਿਰਸਾ ਸਾਹਿਬ ਨੂੰ ਫਿਰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਬੜੀ ਵਧੀਆ ਲੜਾਈ ਲੜਦੇ ਹੋ, ਤੁਸੀਂ ਵੀ ਸਮਾਜ ਲਈ ਲੜਦੇ ਹੋ, SGPC ਦੀਆਂ ਤੁਸੀਂ ਬੜੀਆਂ ਫੋਨਾਂ ਖੋਲ੍ਹਦੇ ਹੋ, ਬੜੇ ਜੁਝਾਰੂ ਇਸ ਉਮਰ ਦੇ ਵਿੱਚ ਤੁਸੀਂ ਪਰਾਲੇ ਕਰਦੇ ਹੋ, ਪਰ ਇੱਥੇ ਵੀ ਲੋਕ ਹਿੱਤਾਂ ਦਾ ਧਿਆਨ ਰੱਖਿਆ ਜਾਵੇ। आप देख रहे हैं सक्षम न्यूज़ इंडिया, सबसे पहले सबसे तेज़।